ਇਹ ਕਹਿ ਚੀਜ਼ ਤੇ ਬਸ ਅੰਦਰ ਵਾਲੀ ਚੀਜ਼ ਹੋਰ ਹੁੰਦੀ ਜੀ ਹੈ ਟੀਵੀ ਨਾਲ ਸਹੀ ਮਜ਼ਬੂਤ ਹੁੰਦੇ ਨੇ ਅਜੇ ਤਾਂ ਆਪਣਾ ਟੀਵੀ ਹੈ ਵੀ ਉਹ ਸਹੀ ਹੈ ਤੇ ਹਰ ਦਿਨ ਕਿੰਨੀਆਂ ਪਸੰਦ ਨੇ ਇਹਦੇ ਸਿਰ ਪੇਪਰ ਉੱਤੇ ਲੱਗਾ ਕਿ ਨਹੀਂ ਲੱਗਾ ਗਲਾਸ ਕਿਵੇਂ ਦਾ ਆਉਂਦਾ ਸੀ 180 ਰੁਪਏ ਦਾ 70 ਰੁਪਏ ਵਾਲੀ पेपर में गाना जो लगा होगा ਲੱਗਾ ਹੁੰਦਾ ਲੱਗਾ ਹੁੰਦਾ ਹੋਣਾ ਕਿਹੜੀ ਜਗ੍ਹਾ ਤੋਂ ਆਏ जी भाई पत्तों के मैं रोक नहीं पता ਤੁਸੀਂ ਕੀ ਕੰਮ ਕਰਦੇ ਹੋ हाँ जी ਕੀ ਕੰਮ ਕਰਦੇ ਹੋ मैं भाई साड़ी पौधे की दुकान है बिल्डिंग मटीरियल मैं भाई टीचर ने सरकारी फोटो देखे मैं फ्री वाली दुकान है बिल्डिंग मटीरियल ਉਹ ਜਿਹੜਾ ਇਹਨੂੰ ਆਏਗਾ ਨਾ ਉਹ ਘੁੰਮਦਾ ਜਾਂਦਾ ਹੈ बाल पेट लाते हैं मुझे नहीं जो बात करके ਹਾਲ ਨੂੰ ਫਰਕ ਇਹ ਲੱਗਿਆ ਹੈ ਕਿ 7 ਕਰੋੜ ਬਾਕੀ मेरा काम नहीं है मैं आप परेशान ये तेरे ऊपर पा गए तेरे ਕੋਈ ਨਾ ਤੇ बढ़िया पे बहुत सारा जगह पे जरूरत नहीं है ਸਾਡੇ ਮਾਮੇ ਨੂੰ ਨਹਾਉਣ ਵਾਲਾ ਕਰ ਦੇਗਾ ਇਹਨੇ ਵੈਸੇ ਇੱਥੇ ਨਹਾਉਣਾ ਸੀ
ਕੰਮ ਤੇ ਹੋ ਗਏ ਨੇ ਕੰਮ ਸਿੱਧਾ ਹੋਇਆ ਕਿ ਨਹੀਂ ਹੋਇਆ ਹੋ ਗਿਆ ਕਲੀਅਰ ਮਿੱਟੀ ਦੀ ਆਜ ਵਿੱਚ ਮੋਟਰ ਨਹੀਂ ਕੋਈ ਲੈ ਇਹ ਦੁਕਾਨ ਵਿੱਚ ਲੈ ਪੱਤੀ ਕੱਟਿਆ क्या वाला पेज करा रहे हैं वाला ਇਹਦੀ ਬਾਡੀ ਕਿੰਨੇ ਕੁ ਦੀ ਲੱਭ ਜਾਂਦੀ ਆ ਬਾਡੀ ਨਵੀਂ ਕਿੰਨੇ ਕੁ ਦੀ ਲੱਭ ਜਾਂਦੀ ਆ 1500 रुपए ਦੀ ਤੇ ਐਸੇ 42 ਇੰਚ ਦੀ ਆਵਾ ਇੱਥੇ ਜਿਹੜੀਆਂ ਜਿਵੇਂ ਪੈਨਲ ਟੁੱਟ ਜਾਂਦੇ ਰਵੇ ਹੂੰ 1500 ਵਿਕਣ ਆਉਂਦੀਆਂ ਨੇ ਅੱਛਾ ਚਾਹੀਦੇ ਨੇ 10 ਅਸਲ ਇਹਦੀ ਕੋਸਟ ਪੈਨਲ ਦੀ ਹੈ ਤੇ ਪਿਛਲੇ ਕਾਰਡ ਦੀ ਮੈਂ ਕਿਹਾ ਦੋ ਸ਼ਾਨ ਦਾ ਪੈਨਲ ਕਿੰਨੇ ਦਾ ਉਹ ਵੀ ਬਹੁਤ ਮਹਿੰਗਾ ਲੱਗਦਾ ਨਾ ਇਸ ਟਾਈਮ ਇਹਦਾ ਮੈਂ 30000 ਰੁਪਏ ਪੈਨਲ ਵਾਹ ਉਹ ਜਿਹੜਾ ਉੱਤੋਂ ਲਾਇਆ ਤੁਸੀਂ ਅੱਛਾ प्राइस पैनल ये सब बाजू
ਸਾਡੇ ਬਾਹਰ ਕਰਦੇ ਆ ਹੋਰ ਸਾਈ ਮੈਂ ਤੇ ਬੁਲਾਉਂਦਾ आला चार्जर हो गया फुल ਵੀਡੀਓ ਕਿਉਂ ਬਣਾਉਂਦੇ ਹੁੰਦੇ ਹੋ ਤੁਸੀਂ ਅਗਲੇ ਵੀਡੀਓ ਬਣਾਈ ਦੇ ਕਿਹਾ ਸ਼ੌਕ ਹੈ ਤੁਹਾਨੂੰ ਹਾਂ ਬਸ ਵੈਸੇ ਹੀ ਮੈਂ ਚੈਨਲ ਤੇ ਅਪਲੋਡ ਕਰ ਦਿਆਂ ਕਰਦੇ ਆ ਸਾਡੀ ਦੁਕਾਨ ਦੇ ਨਾਮ ਅੱਗੇ ਵੀ ਦੇਖਿਆ क्यों भाजते ਤੇ ਵੀਡੀਓ ਬਣਾ ਰਹੇ ਸੀ ਲਾਸਟ ਟਾਈਮ ਕਿਥੋਂ ਵੀ ਆਏ ਸੀ नहीं मानू बंदा गलत है आज का शांतिकार घर पे है मेरी कुड़ी लग गई इंज किता फाल्टर ते बस बंद ਜੇ ਖਰਾਬ ਹੋ ਗਿਆ ਲੈਟ ਉਹ ਨਹੀਂ ਰਿਪੇਅਰ ਹੋ ਸਕਦਾ ਮੈਂ ਗਾਈ ਤੋਂ ਵੀ ਹੋ Aduh. कल साफ कर ध्यान पे बोले ये दाग नजर आते हैं सामने आने की आगे लगे तो बड़ा अगला लैंप खराब है लैट क्यों आ रही कितने की
ਮੈਂ ਸੰਪ ਦਾ ਕੋਡ ਲਾ ਕੇ ਦੇ ਮੋੜ ਦੇ ਇਹ ਉੱਪਰ ਨਾਲ ਸਭ ਕੋਈ ਲਗਾਇਆ